अस्सलाम वालेकुम। ਅੱਜ ਗੱਲ ਕਰਾਂਗੇ ਜੀ ਆਪਾਂ ਲਾਂਸਰ ਦੀ। ਲਾਂਸਰ ਆਈ ਜੀ ਆਪਣੇ ਕੋਲ, ਜਿਹਦਾ ਮਸਲਾ ਵਾ ਜੀ ਨਾ ਹੀ ਗੱਡੀ ਦੀ ਪਿਕ ਵਾ, ਨਾ ਗੱਡੀ ਦੀ ਐਵਰੇਜ ਆ, ਨਾ ਹੀ ਗੱਡੀ ਸਹੀ ਤਰ੍ਹਾਂ ਗੇਅਰ ਸ਼ਿਫਟਿੰਗ ਕਰਦੀ ਆ। ਫਾਲਟ ਆਪਾਂ ਚੈੱਕ ਕਰਾਂਗੇ, ਨਾਲੇ ਤੁਹਾਨੂੰ ਭਰਾਵਾਂ ਨੂੰ ਦੱਸਾਂਗੇ ਕੀ ਫਾਲਟ ਆ ਗੱਡੀ 'ਚ ਅਤੇ ਕੀ ਮਸਲਾ ਕਰ ਰਹੀ ਆ। ਗੱਡੀ ਨਾ ਆਰ 'ਤੇ ਸਹੀ ਤਰ੍ਹਾਂ ਰੇਸ ਫੜਦੀ ਆ ਅਤੇ ਨਾ ਹੀ ਡੀ 'ਤੇ ਸਹੀ ਤਰ੍ਹਾਂ ਰੇਸ ਫੜਦੀ ਆ। ਗੱਡੀ ਦੀ ਬਿਲਕੁਲ ਪਿਕ ਨਹੀਂ ਹੈ। RPM 2000 ਤੋਂ ਚੱਲ ਜਾਂਦੇ ਆ, ਪਰ ਗੱਡੀ ਪਿਕ ਫੜਦੀ ਨਹੀਂ। ਗੱਡੀ ਅਸੀਂ ਡਾਇਗਨੋਸ ਕੀਤੀ ਆ, ਨਾ ਇਹਦੇ ਵਿੱਚ ਕੋਈ ਕੋਡ ਆ ਰਿਹਾ ਵਾ, ਨਾ ਕੋਈ ਫਾਲਟ ਸ਼ੋਅ ਕਰ ਰਹੀ ਗੱਡੀ। ਕੰਪਿਊਟਰ 'ਚ ਕੋਈ ਫਾਲਟ ਨਹੀਂ ਆ ਰਿਹਾ ਗੱਡੀ ਦੇ। ਸਭ ਤੋਂ ਪਹਿਲਾਂ ਚੈੱਕ ਕਰਾਂਗੇ ਇਹਦੀ ਵਾਇਰਿੰਗ ਗੇਅਰ ਦੀ, ਇਹਦੇ ਪ੍ਰੈਸ਼ਰ ਸੁੱਚ ਦੀ ਵਾਇਰਿੰਗ ਚੈੱਕ ਕਰਾਂਗੇ, ਜਿਹਦੀ ਵਜ੍ਹਾ ਤੋਂ ਗੱਡੀ ਗੇਅਰ ਜ਼ੋਰ ਨਹੀਂ ਮਾਰ ਰਿਹਾ। ਆਇਲ ਪ੍ਰੈਸ਼ਰ ਨਾਲ ਜਾ ਰਿਹਾ ਕਿ ਨਹੀਂ ਜਾ ਰਿਹਾ ਗੱਡੀ ਨੂੰ, ਜਿਹਦੀ ਵਜ੍ਹਾ ਤੋਂ ਗੱਡੀ ਦੀ ਪਿਕ ਨਹੀਂ ਹੈਗੀ। ਵਾਇਰਿੰਗ ਵਗੈਰਾ ਗੱਡੀ ਦੀ ਚੈੱਕ ਕੀਤੀ, ਵਾਇਰਿੰਗ ਵਗੈਰਾ ਠੀਕ ਆ ਗੱਡੀ ਦੀ। ਗੱਡੀ ਭਾਈ ਉਹਨਾਂ ਨੇ ਬਾਹਰੋਂ ਵੀ ਪਹਿਲਾਂ ਵੀ ਚੈੱਕ ਕਰਵਾਈ ਆ। ਉਹਨਾਂ ਨੇ ਗੇਅਰ ਦਾ ਮਸਲਾ ਦੱਸਿਆ ਕਿ ਤੁਹਾਡਾ ਗੇਅਰ ਖ਼ਰਾਬ ਆ, ਗੇਅਰ ਗੱਡੀ 'ਚ ਜਾਂ ਰਿਪੇਅਰ ਹੋਏਗਾ ਜਾਂ ਚੇਂਜ ਹੋਏਗਾ ਗੱਡੀ ਦਾ। ਗੱਡੀ ਅਸੀਂ ਚੈੱਕ ਕੀਤੀ, ਡਰਾਈਵ ਵਗੈਰਾ ਲਈ ਇਹਦੀ। ਗੱਡੀ D 'ਤੇ ਵੀ ਚੈੱਕ ਲਾਈਟ ਬਲਿੰਕ ਕਰ ਰਹੀ ਆ, N 'ਤੇ ਵੀ ਚੈੱਕ ਲਾਈਟ ਬਲਿੰਕ ਕਰ ਰਹੀ ਆ। ਤੁਸੀਂ ਮੀਟਰ 'ਚ ਦੇਖ ਸਕਦੇ ਆ, ਗੱਡੀ ਚੈੱਕ ਲਾਈਟ ਬਲਿੰਕ ਕਰ ਰਹੀ ਹੈ ਅਤੇ 2000 RPM ਤੋਂ ਉੱਪਰ ਗੱਡੀ ਜਾ ਹੀ ਨਹੀਂ ਰਹੀ। ਚੈੱਕ ਲਾਈਟ ਬਲਿੰਕ ਕਰਨ ਦੇ ਦੌਰਾਨ ਅਸੀਂ ਇਹਨੂੰ ਕੀਤਾ ਡਾਇਗਨੋਸ, ਜਿਹਦੇ ਵਿੱਚ ਪ੍ਰੈਸ਼ਰ ਲਾਈਨ ਦਾ ਕੋਡ ਆ ਰਿਹਾ। ਅਸੀਂ ਫਿਰ ਇਹਦਾ ਕੀਤਾ ਫਿਊਲ ਪੰਪ ਚੇਂਜ, ਜੋ ਕਿ ਫਿਊਲ ਪੰਪ ਦਾ ਪ੍ਰੈਸ਼ਰ ਬਹੁਤ ਹੀ ਘੱਟ ਸੀਗਾ। ਫਿਰ ਇਹਦਾ ਪਾਇਆ ਮੁਕੰਮਲ ਫਿਊਲ ਪੰਪ। ਗੱਡੀ ਮਾਸ਼ਾਅੱਲਾ ਸਾਡੀ ਕਲੀਅਰ ਆ। ਗੱਡੀ ਮਾਸ਼ਾਅੱਲਾ ਪੂਰੀ ਰੇਸ ਫੜੀ, ਗੱਡੀ ਦੀ ਪੂਰੀ ਪਿਕ ਹੋ ਗਈ ਮਾਸ਼ਾਅੱਲਾ। ਅਗਰ ਤੁਸੀਂ ਵੀ ਆਪਣੀ ਗੱਡੀ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਰਾਬਤਾ ਕਰੋ ਜਾਂ ਕਮੈਂਟ ਕਰੋ। ਸਾਡੀ ਲੋਕੇਸ਼ਨ ਆ ਫੈਸਲਾਬਾਦ, ਕੈਸਰ ਆਟੋ ਗਰਾਜ, ਮਦੀਨਾ ਟਾਊਨ, ਫੈਸਲਾਬਾਦ। ਅੱਲਾ ਹਾਫਿਜ਼।